ਅਸਲਾਮੁਅਲੈਕਮ, ਕੀ ਹਾਲ ਆ ਤੁਹਾਡਾ? ਸਾਰਿਆਂ ਦਾ ਠੀਕ ਹੋ? ਅੱਜ ਯਾਰ ਸਾਡਾ ਮੈਚ ਸੀਗਾ ਕਿਸੇ ਦੇ ਨਾਲ, ਅਤੇ ਹੁਣ ਉੱਥੇ ਜਾ ਰਹੇ ਹਾਂ। ਸਾਡੇ ਪਲੇਅਰ ਬਹੁਤ ਬੜੇ ਪਲੇਅਰ ਆ, ਇਹ ਕੈਪਟਨ ਹੈ, ਤੁਹਾਨੂੰ ਫਿਰ ਅੱਗੇ ਦੀ ਵੀਡੀਓ ਸ਼ੇਅਰ ਕਰਾਂਗੇ। ਚਲੋ ਅੱਗੇ ਹੋ, ਆ ਜੀ ਅਸੀਂ ਗਏ, ਬਹਿ ਗਏ ਮੋਟਰ 'ਤੇ, ਚੱਲ ਜਵਾਨਾ ਜਾਣ ਦੇ ਜ਼ਰਾ। ਆਪਣੀ ਮੰਜ਼ਿਲ ਦੀ ਤਰਫ ਰਵਾਨਾ ਹੋ ਗਏ ਹਾਂ, ਅਤੇ ਹੁਣ ਤੁਹਾਨੂੰ ਦੱਸਾਂਗੀ ਕਿ ਜਿਵੇਂ ਤੇਰਾ ਭਰਾ ਬਣ ਕੇ ਆਇਆ, ਮੈਨੂੰ ਲੱਗਦਾ ਉਹਨੇ ਕਿਹੜਾ ਆਇਆ, ਕਿੱਥੋਂ ਮੈਂ ਸ਼ਨਾਖਤੀ ਕਾਰਡ ਵੀ ਨਹੀਂ ਲੈ ਕੇ ਆਇਆ, ਮਜ਼ਾਕ ਨਹੀਂ ਕਰਦਾ ਡਿਆ। ਉਹ ਜੇ ਉਹਨੂੰ ਨਾ ਮੇਰਾ ਪਤਾ ਹੋਇਆ ਤਾਂ ਵਾਕਿਆ ਉਹਨੇ ਇੱਕ ਵਾਰੀ ਕਹਿਣਾ ਜ਼ਰੂਰੀ। ਨਾ ਵਕੀਲ ਦੱਸੀ ਸੱਚੀ ਭੈਣ ਚੋਂ, ਤਾਂ ਮੈਂ ਉੱਦਾਂ ਦਾ ਆਪਣਾ ਦਿਲ ਦੇ ਵਿੱਚ ਜਿਗਰਾ ਬਣਾਈ ਰੱਖਾਂ, ਮੈਂ ਡਰਦਾ ਜਾ। ਚੱਲ ਚੱਲ, ਬੈਠਾ ਸੀ, ਕਹਿੰਦੇ ਸੀ ਕੁੱਤਾ ਸੀਗਾ ਇੱਕ ਇੱਥੇ, ਅਤੇ ਉਹਦੇ ਵੱਲ ਗਏ ਸੀ, ਅਤੇ ਬਾਅਦ 'ਚ ਗੇਮ ਬੱਲਾ ਦੇ ਹੱਥ 'ਚ ਫੜਿਆ ਸੀ, ਬੱਚਤ ਹੋ ਗਈ, ਹੋਰ ਤਾਂ ਨਹੀਂ ਅੱਗੇ ਹੁੰਦਾ ਕੋਈ। ਵੇਖੀ ਭਰਾਵਾ ਸੁੱਟ ਦਿੰਦਾ ਮਿੱਟੀ ਮਿੱਟੀ ਪਾ ਗਿਆ ਅੱਗੇ ਆ ਗਈ ਆ ਜੀ ਰੇਤ, ਤੇ ਇੱਥੇ ਹੁਣ ਜਵਾਨ ਨੇ, ਮੈਨੂੰ ਨਹੀਂ ਲੱਗਦਾ ਕੁਛ ਕਰੂਗਾ। ਆ ਜੀ ਰੇਤ ਆ ਟਿੱਬੇ ਦੀ, ਕਹਿੰਦਾ ਇੱਥੇ ਉੱਤਰ ਜਾਓ, ਲਾਹਤਾ ਇਹਨੇ ਸਾਨੂੰ ਅੱਧ 'ਚ, ਕਹਿੰਦਾ ਮੇਰੇ ਕੋਲ ਮੋਟਰਸਾਈਕਲ ਅੱਗੇ ਨਹੀਂ ਜਾਣਾ ਹੈਗਾ, ਅਤੇ ਇੱਥੇ ਲੱਥ ਜਾਓ। ਆਇਆ ਭਾਈ, ਅਸੀਂ ਗਰਾਊਂਡ 'ਚ ਪਹੁੰਚ ਗਏ ਹਾਂ ਆਪਣੀ ਟੀਮ ਦੇ ਨਾਲ, ਸਾਡੀ ਟੀਮ 'ਚ ਅੱਗੇ ਹੀ ਆ ਗਈ ਸੀ, ਅਤੇ ਹੁਣ ਅਸੀਂ ਵੀ ਪਹੁੰਚ ਗਏ ਗਰਾਊਂਡ ਦੇ ਵਿੱਚ। ਅੱਜ ਇੱਕ ਟਿੱਬਾ ਜਿਹੜਾ ਹੈਗਾ ਵਾ, ਇਹ ਗਰਾਊਂਡ ਆ, ਅੱਜ ਇੱਕ ਟਿੱਬਾ ਹੈਗਾ, ਇੱਥੇ ਗਰਾਊਂਡ ਆ, ਆਹ ਇੱਕ ਗੇਂਦ ਪਈ ਆ ਸੁੱਟ ਜਵਾਨਾ। ਉਹ ਵੇਖੀ ਸੁੱਟਣ ਲਈ ਮੇਰੇ, ਹਾਂ ਜੀ ਇੱਥੇ ਅਸੀਂ ਗਰਾਊਂਡ 'ਚ ਆ ਗਏ, ਪਿੱਚ ਸਾਡੀ ਕੱਚੀ ਪਿੱਚ ਆ। ਕੀ ਹਾਲ ਚਾਲ ਸਾਹਿਬ? ਠੀਕ ਆ, ਅਸੀਂ ਗਏ ਹਾਂ ਹਰ, ਹੁਣ ਅਸੀਂ ਆ ਰਹੇ ਆਪਣੀ ਫੀਲਡਿੰਗ 'ਤੇ, ਫੀਲਡਿੰਗ 'ਚ ਹੁਣ ਆਣ ਕੇ ਖਿਲਾਵਾਂਗੇ। ਗੇਂਦ 'ਚ ਸਾਡੇ ਕੋਲ ਫੜੀ ਨਹੀਂ ਜਾਣੀ, ਉਹ ਤਾਂ ਮੈਨੂੰ ਪਤਾ ਵਾ, ਮੇਰੇ ਕੋਲ ਗੇਂਦ ਗੂੰਦ ਨਹੀਂ ਫੜੀ ਜਾਣੀ ਹੈਗੀ। ਆਹੋ ਗੇਂਦ 'ਤੇ ਮੇਰੇ ਕੋਲ ਫੜੀ ਜਾਣੀ, ਇੱਥੇ ਖਿਲਾਉਣਾ, ਇੱਥੇ ਇੱਥੇ ਮੈਨੂੰ ਖਿਲਾਰ ਦਿੱਤਾ ਵਾ ਟਿੱਬੇ ਦੇ ਵਿੱਚ, ਨੁੱਕਰ ਦੇ ਵਿੱਚ, ਆਹ ਥੱਲੇ ਹੈਗੀ ਜੀ ਲਾਈਨ, ਤੋਂ ਨਜ਼ਰ ਆ ਰਹੀ ਹੋਣੀ ਆ ਆਹ ਜਿਹੜੀ ਲਾਈਨ ਆ, ਇਹਦੇ ਉੱਤੇ ਇਸ ਤੋਂ ਪਿੱਛੇ ਨਹੀਂ ਜਾਣਾ ਹੈਗਾ ਭਾਈ, ਲਓ ਸਿੱਧੀ ਇੰਜ ਕਰਕੇ, ਮੈਨੂੰ ਪਤਾ ਪਤਾ ਕੋਈ ਨਹੀਂ ਲੱਗਦਾ ਹੈਗਾ, ਗੇਂਦ ਲੰਘੀ ਨਾ ਜਾਵੇ ਕਿਤੇ। ਫੀਲਡਿੰਗ ਖਤਮ ਹੋ ਗਈ ਆ, ਅਤੇ ਹੁਣ ਅਸੀਂ ਜੀ ਆਪਣੇ ਟਾਰਗੇਟ ਮਿਲਿਆ ਹੈ 7 ਓਵਰਾਂ ਦੇ ਵਿੱਚ 111 ਦਾ, ਹੁਣ 7 ਓਵਰਾਂ ਦੇ ਵਿੱਚ 111 ਰਨ ਬਣਾਉਣੇ ਆ। ਸਾਡੀ ਜਿਹੜੀ ਆ ਟੀਮ ਹੈਗੀ ਤਾਂ ਵੈਸੇ ਥੱਕੀ ਜੀ ਆ, ਖੇਲਣਾ ਖੁਲਣਾ ਤਾਂ ਆਉਂਦਾ ਹੀ ਨਹੀਂ ਕਿਸੇ ਨੂੰ। ਰਾਸਤਾ ਕਰਾ ਯਾਰ, ਸ਼ਹਿਜ਼ਾਦਾ ਰਾਸਤਾ ਕਰਾ, ਖੇਲ ਲੈਂਦਾ ਵਾ, ਉਨੀ ਦੇਰ ਚਲਾਓ ਫੀਲਡਿੰਗ ਤੇ ਆ।
बाल फड़ पहला फड़ो भी और बाल फड़ मूवी जिंद बंद कीती ने छक्का मार देना पहला मैच गए हैं हार ते हुण दूजा मैच हो गया शुरू दूजे दी फील्डिंग करन फिर भेज दिता वारी माड़ी जी दित्ती सी एक भी टच नहीं हुई सूरज ग्रुप हो रहा ते मैच चले दूजा शुरू आ पहला ते हार गए सी हुण दूजा शुरू आ देखो हुण की बनदा सूरज ठंड भी होण दी आ उवें ते मैं उपर अपना नाल लैके आया सीगा खैर पहला हार गए मैं भी माड़िया खेलिया तुहानूं मैं विखावांगा मेरे कोल एक गेंद भी टच नहीं हुई खेली नहीं गई मैं साल डेढ़ साल बाद जा गेंद ने खेलिया वा हुण वारी हैगी साडी आ साडे बंदे जा रहे इन्हां कोल गेंद पड़ी नहीं आउंदी किसे कोल आउंदी अपने ते कहिड़ा गेंद आउंदी आ आ हुण जी साडी टीम खेलण लगी आ बनदा इन्हां कोल भी नहीं गा अगला कहिड़ा बणिया मैं जैकट रखी सी इत्थे जैकट मेरी भुल गई ते मैं क्या चक्की जावां हुण ठंड हो गई काफ़ी ज़्यादा बूझियाँ तो सुट्टी गई है चक्के तुरे जा रहे ठंड होने की मैं जैकेट ही पा ली है उस तो बाद थोड़ा भी लोग करेंगे कंटिन्यू सर्दी हो रही काफ़ी ज़्यादा जैकेट आप पा ली है ठंड होगी बहुत ज़्यादा शाम का टाइम हो रहा है जी 4:56 तो सूरज रूप हो रहा है और सर्दी काफी ज्यादा होती जा रही है साडा मिचल ओए होए होए बच गया शाम बहुत ज़्यादा हो गई आ ते मैच असी हार दिते ख़त्म तीन मैच लाए सीगे तीन दे तीन गए आ हार ते हुण नेरा भी हो गया सीगा 6 दा टाइम हो रहा ते काफ़ी ज़्यादा ना नेरा हो गया देख सकते हो सूरज भी गरूब हो गया ते हुण जिदा असी अपना व्लॉग करदे आ इत्थे ख़त्म अपना सारा ख्याल रखियो अल्लाह हाफिज़ सीडी 70 होने लगी स्टार्ट पाई स्टार्ट करो लाग लाया जवान है कोई टिब्बे तो रेत तो लै ही ना जाए लाइट ऑन कर लाइट बाल ला मम्मा लाइट बाल ला जो मर देखी खड्डे जना खड्डे ही होए चला खड्डे हुण जा रहे हैं जी असीं अपने घर अपने घर जा रहे हैं ते सर्दी काफ़ी ज़्यादा हो गई है कद करो किन्ने मेरे अपने किनू कढ़निया मैं कहना दोबारा क्यों जा के अगे तू की करके आया कम सी घर कम सी करो आया साडा ग्राउंड भी हैगा टिब्बियां दे विच जा के ये भी किसी का साडा अपना तो नहीं हैगा किसी के ग्राउंड च खेलना आए सी अज्ज अपना तो साडा